ਨਮਸਕਾਰ ਜੀ, ਇਨਸਾਫ ਟੀਵੀ ਨਾਲ ਜੁੜੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਅੱਜ ਸਪਰਿੰਗਫੀਲਡ ਇੰਟਰਨੈਸ਼ਨਲ ਸਕੂਲ ਵਿੱਚ ਮਨਾਇਆ ਗਿਆ ਵਨ ਮਹੋਤਸਵ। ਦੱਸਦੀ ਹੈ ਕਿ ਅੱਜ ਸਪਰਿੰਗਫੀਲਡ ਇੰਟਰਨੈਸ਼ਨਲ ਸਕੂਲ ਔਜਲਾ ਬਾਈਪਾਸ ਗੁਰਦਾਸਪੁਰ ਵਿੱਚ ਵਨ ਮਹੋਤਸਵ ਮਨਾਇਆ ਗਿਆ, ਜਿਸ ਵਿੱਚ ਸਕੂਲ ਦੇ ਮੈਨੇਜਮੈਂਟ ਦੇ ਨਾਲ ਸਕੂਲ ਦੇ ਸਾਰੇ ਬੱਚਿਆਂ ਨੇ ਭਾਗ ਲਿਆ। ਇਸ ਮੌਕੇ 'ਤੇ ਕਾਂਗਰਸ ਕਮੇਟੀ ਦੇ ਵਾਈਸ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਵਿਸ਼ੇਸ਼ ਤੌਰ 'ਤੇ ਸ਼ਾਮਿਲ ਹੋਏ, ਜਿਨ੍ਹਾਂ ਦਾ ਸਵਾਗਤ ਚੇਅਰਮੈਨ ਜਗਤਾਰ ਸਿੰਘ ਸੰਧੂ ਅਤੇ ਪ੍ਰਿੰਸੀਪਲ ਮੈਡਮ ਰਜਨੀ ਸ਼ਰਮਾ ਨੇ ਕੀਤਾ। ਇਸ ਮੌਕੇ 'ਤੇ ਮੁੱਖ ਮਹਿਮਾਨ ਵੱਲੋਂ ਸਕੂਲੀ ਬੱਚਿਆਂ ਨਾਲ ਸਕੂਲ ਦੀ ਗਰਾਊਂਡ ਵਿੱਚ ਵੱਖ ਵੱਖ ਫਲਦਾਰ ਅਤੇ ਹਵਾਦਾਰ ਪੌਦੇ ਲਗਾਏ ਗਏ। ਇਸ ਮੌਕੇ 'ਤੇ ਪ੍ਰਿੰਸੀਪਲ ਮੈਡਮ ਰਜਨੀ ਸ਼ਰਮਾ ਨੇ ਕਿਹਾ ਕਿ ਸਾਡੇ ਦੇਸ਼ ਵਿੱਚ ਦਰੱਖਤਾਂ ਦੀ ਕਾਫੀ ਕਮੀ ਹੈ ਅਤੇ ਪਾਣੀ ਦਾ ਲੈਵਲ ਵੀ ਹੇਠਾਂ ਡਿੱਗ ਗਿਆ ਹੈ, ਜਿਸ ਕਾਰਨ ਅਸੀਂ ਅੱਜ ਸਕੂਲ ਵਿੱਚ ਵਨ ਮਹੋਤਸਵ ਮਨਾਇਆ ਹੈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕਾਂਗਰਸ ਕਮੇਟੀ ਦੇ ਵਾਈਸ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਹਨ। ਉਹਨਾਂ ਕਿਹਾ ਕਿ ਪਾਣੀ ਅਤੇ ਵਾਤਾਵਰਨ ਨੂੰ ਬਚਾਉਣ ਲਈ ਸਾਨੂੰ ਵੱਖ ਵੱਖ ਪੇੜ ਲਗਾਉਣੇ ਚਾਹੀਦੇ ਹਨ। ਉਹਨਾਂ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਕਿ ਉਹ ਆਪਣੇ ਘਰਾਂ ਵਿੱਚ ਵੀ ਇੱਕ ਇੱਕ ਬੂਟਾ ਜ਼ਰੂਰ ਲਗਾਉਣ। ਉੱਥੇ ਹੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਸਰਦਾਰ ਗੁਰਵਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਦਰਖਤ ਲਗਾਉਣਾ। ਉਹਨਾਂ ਕਿਹਾ ਕਿ ਇਹਨਾਂ ਦਰਖਤਾਂ ਨੂੰ ਆਪਣੇ ਬੱਚਿਆਂ ਵਾਂਗ ਦੇਖਭਾਲ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਦਰਖਤ ਸਾਡੇ ਲਈ ਅਤੇ ਸਾਡੇ ਸਮਾਜ ਲਈ ਕਾਫੀ ਅਹਿਮੀਅਤ ਰੱਖਦੇ ਹਨ। ਉੱਥੇ ਹੀ ਉਹਨਾਂ ਨੇ ਸਕੂਲ ਦੇ ਚੇਅਰਮੈਨ ਸਰਦਾਰ ਜਗਤਾਰ ਸਿੰਘ ਸੰਧੂ ਦੀ ਸ਼ਲਾਘਾ ਕੀਤੀ, ਜਿਨ੍ਹਾਂ ਨੇ ਵਨ ਮਹੋਤਸਵ ਮਨਾ ਕੇ ਬੱਚਿਆਂ ਨੂੰ ਦੱਸਿਆ ਹੈ ਕਿ ਪੇੜਾਂ ਦੀ ਕੀ ਮਹੱਤਤਾ ਅਤੇ ਪੇੜ ਲਗਾਉਣ ਲਈ ਬੱਚਿਆਂ ਨੂੰ ਪ੍ਰੇਰਣਾ ਦਿੱਤੀ। ਉੱਥੇ ਸਕੂਲ ਦੇ ਬੱਚਿਆਂ ਵੱਲੋਂ ਵੀ ਵਨ ਮਹੋਤਸਵ 'ਤੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ। ਦੇਖੋ ਇਨਸਾਫ ਟੀਵੀ 'ਤੇ ਪੂਰੀ ਖਬਰ। ਹਾਂਜੀ ਮੈਡਮ, ਅੱਜ ਵਾਤਾਵਰਨ ਦਿਵਸ ਮਨਾਇਆ ਗਿਆ ਸਪਰਿੰਗਫੀਲਡ ਸਕੂਲ ਦੇ ਵਿੱਚ, ਤੁਹਾਡਾ ਕੀ ਕਹਿਣਾ ਇਹਦੇ ਉੱਪਰ? देखो, आप लोग सब रोज़ न्यूज़ देखते हो, आपको पता है कि हमारे देश में पेड़ों की कितनी कमी है और पोल्यूशन का लेवल क्या जा रहा है इस वक्त। तो हम सबको चाहिए कि ये इस महीने में जब हम वन महोत्सव भी मनाते हैं तो पेड़ों को ज़्यादा से ज़्यादा लगाएं, और इस चीज़ को मद्देनज़र रखते हुए आज हमारे बीच में कांग्रेस कमेटी के वाइस प्रेसिडेंट यहाँ हमारे बीच में सरदार गुरविंदर सिंह जी उपस्थित हैं, और उन्होंने आज पौधे लगाए हैं। और इन बच्चों ने ये प्रण लिया है कि हम इन जो भी पौधे यहाँ स्कूल में लगाए हैं उनको पानी देंगे, उनकी देखरेख करेंगे। तो मैं ये चाहती हूँ कि सभी जगह पौधे लगाने का काम पूरे ज़ोरों पर होना चाहिए। हमें इस महीने को एक उत्सव की तरह मनाना चाहिए और ज़्यादा से ज़्यादा पौधे लगाने चाहिए, ताकि हम वातावरण को प्रदूषण से बचा सकें। हाँ जी सर, ਅੱਜ ਵਾਤਾਵਰਨ ਦਿਵਸ ਮਨਾਇਆ ਗਿਆ ਸਪਰਿੰਗਫੀਲਡ ਇੰਟਰਨੈਸ਼ਨਲ ਸਕੂਲ ਦੇ ਵਿੱਚ, ਤੁਸੀਂ ਬਤੌਰ ਮੁੱਖ ਮਹਿਮਾਨ ਪਹੁੰਚੇ ਹੋ, ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਔਰ ਵਾਤਾਵਰਨ ਨੂੰ ਬਚਾਉਣ ਵਾਸਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਕਿ ਘਟਦੇ ਪਾਣੀ ਦੇ ਮਿਆਰ ਨੂੰ ਬਚਾਇਆ ਜਾ ਸਕੇ? ਪਹਿਲਾਂ ਤਾਂ ਆਪ ਜੀ ਦਾ ਸਵਾਗਤ ਹੈ, ਇੱਥੇ ਇੱਕ ਬੜਾ ਵੱਡਾ ਉਪਰਾਲਾ ਤੁਸੀਂ ਕੀਤਾ ਜੋ ਕਿ ਸਾਡੇ ਕੰਟਰੀ ਦੇ ਲਈ ਇਹ ਇੱਕ ਬੜੀ ਹੁਣ ਅਹਿਮੀਅਤ ਰੱਖਦਾ। ਇਸ ਸੰਬੰਧ ਵਿੱਚ ਮੈਂ ਸਪਰਿੰਗਫੀਲਡ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਜਗਤਾਰ ਸਿੰਘ ਨੂੰ ਵਧਾਈ ਦਿੰਦਾ, ਇਹਨਾਂ ਦੇ ਪ੍ਰਿੰਸੀਪਲ ਮੈਡਮ ਰਜਨੀਕਾਂਤ ਨੂੰ, ਜਿਹੜਾ ਇਹਨਾਂ ਦੀ ਸੋਚ ਦੇ ਨਾਲ ਇਹ ਜੁੜਿਆ ਹੋਇਆ ਵਿਸ਼ਾ ਆ। ਇਹ ਹਮੇਸ਼ਾ ਮੇਰੀ ਜਦੋਂ ਕਦੇ ਇਹਨਾਂ ਨਾਲ ਗੱਲ ਹੁੰਦੀ ਹੈ ਇਹ ਵਿਸ਼ੇ ਦੇ ਬੜੇ ਚਿੰਤਤ ਹੁੰਦੇ ਨੇ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਇਹ ਦਰਖਤ ਲਾਉਣੇ। ਦਰਖਤ ਜਿਹੜੇ ਸਾਡੇ ਬੱਚਿਆਂ ਦੀ ਤਰ੍ਹਾਂ ਨੇ, ਜਿਸ ਤਰ੍ਹਾਂ ਬੱਚੇ ਸਾਡੇ ਵੱਡੇ ਹੁੰਦੇ ਨੇ, ਮਾਂ ਪਿਓ ਨੂੰ ਚਾਅ ਚੜ੍ਹਦਾ ਵੀ ਇਹ ਵੱਡੇ ਹੋਣਗੇ ਦੇਸ਼ ਦੀ ਸਮੱਸਿਆ ਦੇ ਹੱਲ ਕਰਨਗੇ, ਕੋਈ ਸਾਡੇ ਲਈ ਸੁੱਖ ਸਾਧਨ ਦਾ ਕਾਰਨ ਬਣਗੇ। ਉਸੇ ਤਰ੍ਹਾਂ ਹੀ ਇਹ ਦਰਖਤ ਵੀ ਸਾਡੇ ਸਮਾਜ ਲਈ, ਸਾਡੇ ਲਈ
ਉਹਨਾਂ ਤੋਂ ਹੀ ਅਹਿਮੀਅਤ ਰੱਖਦੇ ਨੇ ਕਿਉਂਕਿ ਮਨੁੱਖ ਲਈ ਹਵਾ ਦਾ ਆਉਣਾ ਬਹੁਤ ਜ਼ਰੂਰੀ ਹੈ, ਕਿਉਂ ਹਿੰਦੁਸਤਾਨ 'ਚ ਇਹ ਚੀਜ਼ ਦਾ ਦਿਨ ਬਰ ਦਿਨ ਮਦਾਰ ਡਿੱਗ ਰਿਹਾ ਹੈ। ਇਸ ਦੇ ਵਿੱਚ ਜੋ ਉਪਰਾਲਾ ਕੀਤਾ, ਮੈਂ ਸਰਦਾਰ ਜਗਤਾਰ ਸਿੰਘ ਉਹਨਾਂ ਨੂੰ ਫਿਰ ਵਧਾਈ ਦਿੰਦਾ। ਇਹ ਜਗਤਾਰ ਸਿੰਘ ਵੀ ਇੱਕ ਦਰਖਤ ਦੇ ਵਾਂਗੂ ਇੱਕ ਇਨਸਾਨ ਨੇ, ਇਹ ਕਦੇ ਵੀ ਕਿਸੇ ਨੂੰ ਇਹ ਨਹੀਂ ਪੁੱਛਦੇ, ਜਿਸ ਤਰ੍ਹਾਂ ਦਰਖਤ ਨਹੀਂ ਪੁੱਛਦਾ ਵੀ ਮੇਰੀ ਛਾਂ ਥੱਲੇ ਕੌਣ ਬੈਠਾ, ਕੌਣ ਆਇਆ। ਦਰਖਤ ਦਾ ਕੰਮ ਹੁੰਦਾ ਉਹਨੂੰ ਛਾਂ ਦੇਣਾ। ਇਹ ਵੀਰ ਵੀ ਸਾਡਾ ਇਸ ਤਰ੍ਹਾਂ ਦਾ ਹੈ, ਇਹਦੇ ਕੋਲ ਵੀ ਕੋਈ ਆ ਜਾਂਦਾ, ਉਹਨੂੰ ਇਹਨੇ ਕਦੇ ਨਹੀਂ ਪੁੱਛਿਆ ਵੀ ਤੂੰ ਕਿੱਥੋਂ ਆਇਆ, ਕੀ ਆ, ਤੇਰਾ ਕੀ ਕੰਮ ਹੈ। ਪਹਿਲੋਂ ਕੰਮ ਇਹਦਾ ਹੁੰਦਾ ਵੀ ਤੈਨੂੰ ਚਾਹ ਪਾਣੀ ਪੀ, ਜੇ ਰੋਟੀ ਦਾ ਸਮਾਂ ਹੈ ਰੋਟੀ ਖਾ। ਮੈਨੂੰ ਇਹ ਜਿਹੜਾ ਦਰਖਤ ਦੇ ਵਿੱਚ ਸਰਦਾਰ ਜਗਤਾਰ ਸਿੰਘ ਦੇਖ ਰਿਹਾ, ਮੈਂ ਚਾਹੁੰਦਾ ਇਹੋ ਜਿਹੇ ਬੰਦੇ ਵੀ ਪੈਦਾ ਹੋਣੇ ਚਾਹੀਦੇ ਨੇ, ਇਹਦੇ ਇਨਸਾਨ ਵੀ ਹੋਣੇ ਚਾਹੀਦੇ ਨੇ ਦਰਖਤਾਂ ਨੂੰ ਸਾਂਭਣ ਵਾਲੇ, ਜਿਨ੍ਹਾਂ ਨੂੰ ਇਹ ਦਰਖਤਾਂ ਦੀ ਕਦਰ ਕੀਮਤ ਦਾ ਪਤਾ, ਇਨਸਾਨੀਅਤ ਦੇ ਵਿੱਚ ਸਮਾਜ ਲਈ ਪਤਾ। ਮੈਂ ਫਿਰ ਦੁਬਾਰਾ ਆਪਣੀ ਕਾਂਗਰਸ ਕਮੇਟੀ ਦੇ ਵੱਲੋਂ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਲਾਈ ਸੀ ਇਨਵਾਇਰਮੈਂਟ 'ਤੇ ਦਰਖਤ ਲਾਉਣ ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ। ਆਪਣੇ ਪ੍ਰਧਾਨ ਰੋਸ਼ਨ ਲਾਲ ਜੀ, ਸਾਡੇ ਚੇਅਰਮੈਨ ਰਮਨ ਬਹਿਲ ਜੀ ਨੇ, ਜਿਹੜਾ ਦੀ ਸੂਰਤ ਹਮੇਸ਼ਾ ਹੀ ਇਹ ਇਸ ਦੇ ਸੰਬੰਧ 'ਚ ਹੁੰਦੀ ਹੈ ਕਿ ਆਪਾਂ ਸਮਾਜ ਲਈ ਕੁਛ ਨਾ ਕੁਛ ਕਰ ਸਕੀਏ। ਲਾਸਟ ਦੇ ਵਿੱਚ ਮੈਂ ਸਰਦਾਰ ਜਗਤਾਰ ਸਿੰਘ ਉਹਨਾਂ ਦਾ, ਮੈਡਮ ਰਜਨੀ ਦਾ, ਮੈਡਮ ਕਮਲ ਜੀ ਦਾ ਦਿਲੋਂ ਧੰਨਵਾਦੀ ਕਰਦਾ, ਜਿਨ੍ਹਾਂ ਨੇ ਇਹ ਸਾਡੇ ਇੱਕ ਸੰਦੇਸ਼ ਨੂੰ ਗਾਂ ਸ਼ੁਰੂ ਕੀਤਾ। ਇਹਨਾਂ ਜੀ ਮੈਂ ਸ਼ੁਕਰੀਆ। ਓਕੇ ਜੀ, ਹੁਣ ਬੋਲੋ। ਮੈਂ ਵਿਜੇ ਸ਼ਰਮਾ ਪਿੰਡ ਛਪਰਾ ਤੋਂ ਬੋਲ ਰਿਹਾ। ਅੱਜ ਸਪ੍ਰਿੰਗਫੀਲਡ ਦੇ ਵਿੱਚ ਜਿਹੜਾ ਵਾਤਾਵਰਨ ਨੂੰ ਬਚਾਉਣ ਵਾਸਤੇ, ਇਨਵਾਇਰਮੈਂਟ ਬਚਾਉਣ ਵਾਸਤੇ ਜਿਹੜਾ ਵਣ ਮਹੋਤਸਵ ਮਨਾਇਆ ਗਿਆ, ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਵੀ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਫੰਕਸ਼ਨ ਹੋ ਜਾਵੇ, ਉਹ ਇੱਕ ਅੱਧਾ ਦਰਖਤ ਜ਼ਰੂਰ ਲਗਾਉਣ, ਤਾਂ ਕਿ ਜੇ ਵਾਤਾਵਰਨ ਸੁਰੱਖਿਅਤ ਰਹੇਗਾ ਅਤੇ ਜੀਵ ਸੁਰੱਖਿਅਤ ਰਹਿਣਗੇ ਅਤੇ ਅਸੀਂ ਸੁਰੱਖਿਅਤ ਰਹਾਂਗੇ ਅਤੇ ਸਾਡਾ ਦੇਸ਼ ਜਿਹੜਾ ਨਾ ਉਹ ਨਰਵਾ ਰਹੇਗਾ। ਮੈਂ ਸਪ੍ਰਿੰਗਫੀਲਡ ਇੰਟਰਨੈਸ਼ਨਲ ਦੀ ਸਟੂਡੈਂਟ ਅਸ਼ਮੀਤ ਕੌਰ ਅੱਜ ਤੁਹਾਨੂੰ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਡੇ ਵਾਤਾਵਰਣ ਵਿੱਚ ਪਾਣੀ ਦੇ ਘੱਟਦੇ ਮਿਆਰ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਪਾਣੀ ਬਹੁਤ ਘੱਟ ਮਿਲ ਰਿਹਾ ਹੈ, ਪਾਣੀ ਬਹੁਤ ਦੂਸ਼ਿਤ ਕੀਤਾ ਜਾ ਰਿਹਾ ਹੈ, ਇਸ ਕਰਕੇ ਸਾਨੂੰ ਵੱਧ ਤੋਂ ਵੱਧ ਪੇੜ ਲਗਾਉਣੇ ਚਾਹੀਦੇ ਹਨ। ਮੈਂ ਅੱਜ ਪ੍ਰਣ ਲੈਂਦੀ ਹਾਂ ਕਿ ਮੈਂ ਆ ਪੇੜਾਂ ਦੀ ਬਹੁਤ ਜ਼ਿਆਦਾ ਸੁਰੱਖਿਆ ਕਰਾਂਗੀ। ਮੈਂ ਆਪਣੇ ਘਰ ਵਿੱਚ ਇੱਕ ਪੇੜ ਲਗਾਵਾਂਗੀ ਅਤੇ ਦੂਸਰਿਆਂ ਨੂੰ ਵੀ ਪੇੜ ਲਗਾਉਣ ਵਾਸਤੇ ਪ੍ਰੇਰਿਤ ਕਰਾਂਗੀ ਕਿ ਉਹ ਪੇੜਾਂ ਦੀ ਦੇਖਭਾਲ ਕਰਨ, ਜਿੱਦਾਂ ਆਪਾਂ ਆਪਣੇ ਮੰਮਾ ਪਾਪਾ ਆਪਣੇ ਦੋਸਤਾਂ ਦੀ ਦੇਖਭਾਲ ਕਰਦੇ, ਇਸੇ ਤਰ੍ਹਾਂ ਸਾਨੂੰ ਪੇੜਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ, ਉਹ ਵੀ ਸਾਡੇ ਇਸ ਤਰ੍ਹਾਂ ਦੇ ਮਿੱਤਰ ਹੀ ਹੁੰਦੇ ਹਨ। ਸਪ੍ਰਿੰਗਫੀਲਡ ਇੰਟਰਨੈਸ਼ਨਲ ਸਕੂਲ ਦੀ ਵਿਦਿਆਰਥੀ ਦਕਸ਼ਪ੍ਰੀਤ ਕੌਰ ਹਾਂ ਅਤੇ ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਰੁੱਖ ਸਾਡੇ ਲਈ ਕਿੰਨੇ ਜ਼ਰੂਰੀ ਹਨ। ਉਹ ਸਾਨੂੰ ਇੰਨਾ ਕੁਛ ਦਿੰਦੇ ਹਨ, ਸਾਨੂੰ ਜੀਣ ਲਈ ਸਾਹ ਦਿੰਦੇ ਆ, ਸਾਡੀ ਲੱਕੜੀ ਦਿੰਦੇ ਹਨ, ਫਰੂਟਸ ਦਿੰਦੇ ਹਨ, ਇੰਨਾ ਕੁਛ ਦਿੰਦੇ ਹਨ ਅਤੇ ਸਾਡੀ ਵੀ ਕੁਛ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਉਹਨਾਂ ਦੀ ਦੇਖਭਾਲ ਕਰੀਏ, ਅਸੀਂ ਵੀ ਰੁੱਖ ਲਗਾਈਏ ਅਤੇ ਉਹਨਾਂ ਦੀ ਦੇਖਭਾਲ ਕਰੀਏ ਆਪਣੇ ਮਿੱਤਰਾਂ ਵਾਂਗ, ਆਪਣੀਆਂ ਸਹੇਲੀਆਂ ਵਾਂਗ।